ਦੇ ਵਾਲੀ ਧਿਆਨ। ਚੱਲ ਬਾਕੀ ਤੁਹਾਨੂੰ ਮੇਰੀ ਤਰਫੋਂ ਦਾਲ ਦੀ ਟ੍ਰੀਟ ਹੈ। ਤੇ ਮਾਰੇ ਭੰਡਾਰੇ ਵਾਲਿਆ ਨਹੀਂ ਕਿ ਭੰਡਾਰਾ ਵਾਲਿਆ ਆਪਣੇ ਲੀਟਰ ਵੀ ਬਹਾ ਸਾਰੇ। ਅੱਛਾ ਕੁਰਸੀ ਇੱਧਰ ਆ। ਹੋ ਗਿਆ ਤੂੰ ਪਿਆ ਜਾ ਕਰ ਪਿਆ ਹੋ ਗਿਆ। ਅੱਛਾ छोटा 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 ये आज कोई पकड़ मेरे को ऊपर हाँ हम क्या खाना बस कर हो जाएगा फिर बस कर अच्छा बता देना मेरे को ठीक है ना। ओके जी दाल तैयार।